ਹੋਰ ਅੱਜ ਤੇ ਸੋਹਣੇ ਸੋਹਣੇ ਬੰਦੇ ਆ ਗਏ। ਆਹ ਥੋੜ੍ਹਾ ਹੀ ਟਾਈਮ ਹੋਇਆ ਮੈਂ ਦੁਕਾਨ ਨੂੰ ਖੋਲਿਆ, ਅੱਜ ਤੇ ਦਾਦ ਤੇ ਬੋਹਣੀ ਬੜੀ ਚੰਗੀ ਹੋ ਜਾਣੀ ਹੈ। ਇਹ ਨਰਮ ਮੁਲਾਇਮ ਤੋਂ ਖੂਬਸੂਰਤ ਸੁਰਖੀਆਂ ਵਾਲੇ ਲੋਕ ਅੱਜ ਤੇ ਮੇਰੀ ਦੁਕਾਨ ਵਿੱਚ ਦਾਖਲ ਹੋ ਗਏ, ਅੱਜ ਤੇ ਮੇਰੀ ਦੁਕਾਨ ਨੂੰ ਭਾਗ ਲੱਗੇ ਰਹਿਣ, ਭਾਗ ਲੱਗੇ ਰਹਿਣ। ਹਾਂ ਸ਼ੀਰੀ ਸਾਹਿਬਾ ਲੱਭੇ ਔਰ ਖੂਬਸੂਰਤ ਬਾਲਾਂ ਵਾਲੀਏ ਤੇ ਤੁਧ ਕੀ ਲੈਣਾ, ਤੇ ਮਰੀਮ ਨਗਜ਼ੇਰ ਸਾਹਿਬਾ ਤੁਸਾਂ ਕੀ ਲੈਣਾ, ਤੇ ਉਹ ਮੇਰੀ ਪਿਆਰੀ ਤੇ ਖੂਬਸੂਰਤ ਨਾਨੀ ਮਰੀਮ ਸਾਹਿਬਾ ਤੁਸਾਂ ਕੀ ਲੈਣਾ, ਦੱਸੋ ਜਿਹੜਾ ਸੌਦਾ ਲੈਣਾ ਤੇ ਫਿਰ ਮੈਂ ਜ਼ਰਾ ਤੁਸਾਂ ਨੂੰ ਉਸਦਾ ਰੇਟ ਬਣਾ ਕੇ ਦੇਵਾਂ। ਹਾਂ ਕਿ ਲੈਣੇ ਰੰਗ ਬਿਰੰਗੇ ਜ਼ਬਰਦਸਤ ਕਿਸਮ ਦੇ ਕੱਪੜੇ ਮੈਂ ਲੈ ਕੇ ਆਇਆ, ਸੀਜ਼ਨ ਸੀਜ਼ਨ ਦੇ ਮੈਂ ਕੱਪੜੇ ਲੈ ਕੇ ਆਉਣਾ, ਮੈਂ ਨਰਮ ਕੱਪੜਾ ਕਦੇ ਨਹੀਂ ਲੈ ਕੇ ਆਇਆ। ਦੱਸੋ ਜੇ ਜੇ ਤੁਸਾਂ ਕੱਪੜੇ ਲੈਣੇ ਨਾ ਡੋਰੇ ਤੋਂ ਬੜੇ ਸਾਨੂੰ ਡਾਲ ਰਿਹਾ ਸਨ, ਬੜੀ ਪਿਆਰ ਮੁਹੱਬਤ ਦੀ ਕਹਾਣੀਆਂ ਪਾ ਰਿਹਾ, ਅਗਰ ਜਾਇਜ਼ ਤਰੀਕੇ ਨਾਲ ਸਾਨੂੰ ਦੇਣਾ ਤੇ ਅਸੀਂ ਸਾਰੀਆਂ ਮਿਲ ਕੇ ਲੇਕਿਨ ਲੈਣੀ ਅਸੀਂ ਥੋੜੇ ਥੋੜੇ ਸਸਤੇ ਸਸਤੇ ਦੇਣਾ, ਸਾਡੇ ਕੋਲ ਇੱਥੇ ਜ਼ਿਆਦਾ ਪੈਸੇ ਕੋਈ ਨਹੀਂ ਤੇ ਅਸੀਂ ਲੈਣ ਵਾਸਤੇ ਆਈ ਹਾਂ, ਅਗਰ ਸਾਨੂੰ ਫ੍ਰੀ ਵਿੱਚ ਦੇਣਾ ਥੋੜਾ ਜਿਹਾ ਮੁਫਤ ਦੇਣਾ ਤੇ ਫਿਰ ਤੇ ਅਸੀਂ ਦੋ ਦੋ ਚਾਰ ਦੋ ਦੋ ਵਿੱਚ ਚਾਰ ਚਾਰ ਜੋੜੀ ਅਸੀਂ ਲੈ ਲੈਣੀ ਆ, ਦੇਖਣਾ ਤਾਂ ਅਸੀਂ ਜੋੜੀ ਦੇਖਣਾ, ਤੇਰੀ ਖਾਸ ਦੋਸਤ ਨਾਨੀ ਮਰੀਮ ਵੀ ਆਈ ਖੜੋਤੀ ਹੈ। ਆਪਕੇ ਜਨੂਨ ਕਾ ਸ਼ੁਕਰੀਆ। ਹਾਂ ਹਾਂ ਖਾਨ ਸਾਹਿਬ, ਅਗਰ ਸਾਨੂੰ ਫ੍ਰੀ ਦੇਣਾ ਜਾਂ ਕੋਈ ਥੋੜ੍ਹੇ ਬਹੁਤੇ ਉਧਾਰ ਸਾਡੇ ਕੋਲ ਲੈ ਲੈ ਤਾਂ ਸਾਨੂੰ ਕੱਪੜੇ ਦੇ ਦੇ ਤੇ ਫਿਰ ਤਾਂ ਅਸੀਂ ਤੈਨੂੰ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਕਰ ਦਿੱਸਾਂ, ਤੇ ਕੱਪੜੇ ਵੀ ਸਾਨੂੰ ਪਸੰਦ ਬੜੇ ਆਉਣੇ, ਅਸਾਂ ਦੇਖਿਆ ਚਲੋ ਖਾਨ ਸਾਹਿਬ ਇਸ ਤਰ੍ਹਾਂ ਠਰਕੀ ਮਸ਼ੂਕੀ ਬੰਦਾ, ਜ਼ਰਾ ਤਾਂ ਕੀ ਪਤਾ ਸਾਨੂੰ ਕੋਈ ਉਧਾਰੇ ਕੱਪੜੇ ਥੋੜ੍ਹੇ ਥੋੜ੍ਹੇ ਕਰ ਦੇ ਦੇ, ਅਸੀਂ ਸਾਰੀਆਂ ਰਲ ਮਿਲ ਕੇ ਆਈਏ ਇਸੇ ਵਾਸਤੇ ਹਾਂ, ਤਾਂ ਸਾਨੂੰ ਥੋੜ੍ਹੇ ਥੋੜ੍ਹੇ ਦੋ ਦੋ ਕੱਪੜੇ ਜੋੜੇ ਜਾਂ ਦੇਣਾ ਤਾਂ ਫਿਰ ਤੈਨੂੰ ਪੈਸੇ ਅਸਾਂ ਦਿਸਾਂ ਥੋੜ੍ਹੇ ਥੋੜ੍ਹੇ ਕਰਕੇ। ਫਿਰ ਬਾਅਦ ਵਿੱਚ ਅਸੀਂ ਤੁਸੀਂ ਯਾਰੀ ਵੀ ਸਾੜੀ ਵੇਖਣਾ ਪੱਕੀ, ਇਹਨੂੰ ਕਿਸੇ ਤਰੀਕੇ ਦੇਣਾ, ਪੇਮੈਂਟ ਦੇਣਾ, ਫਰੀ ਦੇਣਾ, ਮੈਨੂੰ ਤਾਂ ਕੋਈ ਦੋ ਚਾਰ ਜੋੜੇ ਜਰਾ ਫ੍ਰੀ ਦੇਣਾ, ਮੈਂ ਜਰਾ ਪਾਰਟੀ ਜਾਂ ਫੰਕਸ਼ਨ ਜਾਣਾ, ਤੇਰੇ ਕੋਲ ਕੱਪੜੇ ਬੜੇ ਖੂਬਸੂਰਤ ਹੁੰਦਾ, ਫਿਰ ਮੇਰੇ ਕੋਲ ਅਗਰ ਪੈਸੇ ਹੋਏ ਤਾਂ ਮੈਂ ਦੇ ਸੋਝਿਆ ਕਰਨਾ ਹੋਏ ਤੇ ਫਿਰ ਬਖਸ਼ ਦੇਵੀ, ਕਿਉਂਕਿ ਹੁਣ ਸਾਰੇ ਵਿੱਚ ਹੋਰ ਬਹੁਤ ਬੜੀ ਆਈ ਪੀ ਹੈ, ਸਾਨੂੰ ਤਾਂ ਕੁਛ ਵੀ ਨਹੀਂ ਮਿਲ ਰਿਹਾ, ਇਸ ਵਾਸਤੇ ਅਸੀਂ ਜ਼ਰੂਰੀ ਕੱਪੜੇ ਮਜਬੂਰੀ ਲੈਣੇ ਨੂੰ। ਪਿਆਰੇ ਦੋਸਤੋ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨਾਲ ਲੱਗੇ ਘੰਟੀ ਦੇ ਬਟਨ ਦਬਾ ਦਿਓ ਤਾਂ ਕਿ ਸਾਰਾ ਆਉਣਾ ਨਾ ਫਨੀ ਖਾਕਾ ਸਾਹ ਸਤਮ ਆਪਣੀ ਉਸ ਨੋਟੀਫਿਕੇਸ਼ਨ ਤੁਹਾਨੂੰ ਬਰ ਵਕਤ ਮਿਲਦਾ ਰਹੇ।